बाकी विद्वाना ने साडे सरकार जो भैन जी ने विचार रखे ने। सो श्री अकाल तख्त साडे लई महान है, किसे संप्रदा का होवे, निर्मला उदासी अडनशाही निहंग सिंह जथेबंदियां टकसालां कार सेवा किसे खेत्र विच किसे देश विच बैठा है वो श्री अकाल तख्त साहब नूं समर्पित है हर व्यक्ति। ये गल वखरी है कि श्री अकाल तख्त साहब दे आपां सारे हुकम विच हैं, पर श्री अकाल तख्त साहब की हस्ती जिहड़ी आजाद है वो अज आजाद नहीं है। घेरा बना लिया कि आ इन्ने क अपने ने, इन्हां नूं गल दे तां लाउणा ते इन्हां नूं परां छेक दिओ, जदों के श्री अकाल तख्त साहब सारियां धिरां दा सांझा है। अज जथेदार जी ने कलावे विच सारियां नूं बुलाया लिया है, कोई तो हाथों बागी नहीं, मैनू इस गल की खुशी है। एक बेनती मैं होर करां, मेरे मन च बहुत सत्कार भैन जी होरां दा, बड़े उन्होंने सोहने विचार रखे ने कि पिछले समय च बेअदबियां दे दौर शुरू होए, बड़े दौर शुरू होए, वह वधदे गए वधदे गए। असीं ननकाणा साहिब पंजा साहिब के गुरद्वारियां दीआं बड़ियां गल्लां करदे हैं, खुले दर्शन इशनान सानू बख्शो जी, पंथ नू सेवा संभाल बख्शो जी, कि जेड़े साडे हिंदुस्तान विच ने उन्हां दी सेवा संभाल आपां कर लईए सारिआं दी, कि अज गुरु ग्रंथ साहिब सब सुरक्षित है सब थावां ते, अज गुरद्वारिआं च अग्गां लाईआं जांदीआं ने, और पुलिस वल्लों कोई किसे नू इनसाफ नहीं दित्ता जांदा है। ये गल कह दी जाती है कि बंदे पागल पागल बीबी ने जौलियां चग लाती जी गुरुद्वारा साड़ता जी पागल है, पागल का इलाज की है। सारे विद्वान बैठे, मैं भी इसे 17 साल इस दायरे च काम किया है। श्री हरिमंदर साहब के अगे गुरु ग्रंथ साहब की एक तलवार रखी हुई है, साढ़े 3 फुटे वो तलवार रखी है, पर एक बार एक बंदा कोई आया ऐसा बदमाग है, उन्हें छाल मारी जंगला टपया, वो फड़ के तलवार से घुमाउण लग पिया, सेवादारों के हाथ च कुछ भी ना, वो बेचारे उतरे ही प्रसाद वरताउण वाले दे ताबिया वाले। पंथ नूं फैसला लेना पिया कि एक तलवार जिहड़ी है ना गुरु ग्रंथ साहिब दे थले भी रखो, ताकि तलवार का जवाब तलवार ना दिता ता जा सके। असी सारे निहत्थे बैठे हैं, ये बंदे ने तलवार फड़ ली, हुण हाथ लाउण नूं तैयार कोई नहीं, रुमालिया से चढ़िया फिरदा। सो उसने थले तलवार रखनी पई, पंथ नूं फैसला करना पिया, तलवार का जवाब तलवार नाल। मैं श्री अकाल तख्त साहब नूं बेनती करदा हां, जदों तों इह दौर गुरु ग्रंथ साहिब दी बेअदबी का चलिया, दसो भी आपां नूं पुलिस ने, सरकार ने, चाहे अपनी सरकार ने चाहे बगानी सरकार ने, कोई इंसाफ दिता आपां नूं? इहदे वास्ते श्री अकाल तख्त साहब ने की हुण तक फैसला लिया है? कोई निगर फैसला लिया आपां नूं? और जिहड़े वीर पुछदे ने जे कोई इंसाफ मंगदे आ, ते साडे कोल उहनां वास्ते कोई जवाब भी नहीं। सरसे वाले दी गल चली है, अज कुछ धिरां पुछदियां भी की होया सारा सरसे वाले दे बाबत है, मेरे ख्याल भी साडे कोल कोई जवाब नहीं भी क्यों होया, की होया, असी की कीता है? कुछ भी नहीं कीता, असी कोई कीता नहीं। उस तो काम वधदा का वधदा गया, ते अज गुरद्वारियां नूं अगां लगणा पिया, मंगदे असी दर्शन इशनान श्री ननकाणा साहिब दे पंजा साहिब दे, पंजाब दे गुरद्वारे साडे सुरक्षित नहीं, गुरद्वारियां नूं अगां गुरु ग्रंथ साहिब दे पत्रे पाड़ के वाहणियां सुट्टे जांदे, रूड़ियां ते सुट्टे जांदे ने, पर श्री अकाल तख्त साहब वल्लों कोई निगर फैसला अज तक नहीं आया। असी सरकारां नूं वेहने हैं, ते सरकारां ने ना सानूं इंसाफ दित्ता ते ना मिलदा है। मैं श्री अकाल तख्त साहब नूं बेनती करदा है, अज तुसीं सारियां नूं बुलाया है, महीने 2 महीने 6 महीने सारियां नूं बुलावा दिओ,
ਕਾਲ ਤਖਤ ਸਾਹਿਬ ਸਮੁੱਚੀ ਲੁਕਾਈ ਦੀ ਅਗਵਾਈ ਕਰਦਾ ਤੇ ਸਿੱਖਾਂ ਦੀ ਅਗਵਾਈ ਕਰਦਾ ਹੈ, ਇਹ ਧੜਿਆਂ ਦੀ ਅਗਵਾਈ ਨਹੀਂ ਕਰਦਾ ਹੈ। ਇੱਕ ਬੰਦਿਆਂ ਦੀ ਅਗਵਾਈ ਨਹੀਂ ਕਰਦਾ ਵੀ ਇੱਕ ਬੰਦਿਆਂ ਨੂੰ ਕਾਲ ਤਖਤ ਪਿਆਰਾ ਤੇ ਦੂਜਿਆਂ ਨੂੰ ਨਹੀਂ ਪਿਆਰਾ ਹੈ। ਤੁਸੀਂ ਸਾਰਿਆਂ ਨੂੰ ਗਲਾਵੇ ਵਿੱਚ ਲਾਓ, ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਸੁਣਾਓ ਵੀ ਜਿਸ ਨੇ ਗੁਰੂ ਗ੍ਰੰਥ ਸਾਹਿਬ ਦੀ ਅੱਜ ਤੋਂ ਬਾਅਦ ਬੇਅਦਬੀ ਕੀਤੀ ਅਸੀਂ ਸਰਕਾਰ ਕੋਲ ਨਹੀਂ ਜਾਣਾ, ਉਸ ਬੰਦੇ ਨੂੰ ਜੁੰਡੀਆਂ ਤੋਂ ਫੜ ਕੇ ਕਚਹਿਰੀ 'ਚ ਲਿਆਵਾਂਗੇ, ਕਚਹਿਰੀ 'ਚ ਖੜਾ ਕਰਾਂਗੇ, ਤੁਹਾਨੂੰ ਸਾਇਆ ਸ੍ਰੀ ਅਕਾਲ ਤਖਤ ਸਾਹਿਬ ਦੇਵੇਗਾ। ਐਵੇਂ ਸਰਕਾਰਾਂ 'ਤੇ ਝਾਕ ਰੱਖੀ ਫਿਰਦੇ ਹਾਂ, ਨਾ ਸਾਨੂੰ ਅੱਜ ਇਨਸਾਫ਼ ਮਿਲਿਆ ਅਤੇ ਨਾ ਸਾਨੂੰ ਕੱਲ੍ਹ ਮਿਲਣਾ ਹੈ। ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਲੱਗੇ, ਤੁਸੀਂ ਸਾਨੂੰ ਹੁਕਮ ਕਰੋ ਜੇ ਮਰ ਮਿਟ ਗਏ ਨਾ ਤਾਂ ਸਾਨੂੰ ਜੋ ਮਰਜ਼ੀ ਡਨ ਹੈ, ਕੱਲ੍ਹ ਤੱਕ ਸਾਨੂੰ ਬੁਲਾਉਣ ਨੂੰ ਤਿਆਰ ਨਹੀਂ, ਅਜੇ ਸ਼ੁਕਰ ਤੁਸੀਂ ਸਾਨੂੰ ਬੁਲਾਇਆ ਹੈ। ਤੁਸੀਂ ਸੱਚ ਤੇ ਪਹਿਰਾ ਦਿਓ, ਤੁਸੀਂ ਆਜ਼ਾਦ ਹਸਤੀ ਹੋ, ਤੁਸੀਂ ਗੁਲਾਮ ਥੋੜ੍ਹੇ ਹੋ ਕਿਸੇ ਵੀ ਬੰਦੇ ਦੇ, ਤੁਸੀਂ ਆਜ਼ਾਦ ਹਸਤੀ ਹੋ, ਤੁਸੀਂ ਸਮੁੱਚੀ ਲੁਕਾਈ ਨੂੰ ਕਲਾਵੇ ਵਿੱਚ ਲਾਓ। ਵਿਦਵਾਨਾਂ ਦੀਆਂ ਮੀਟਿੰਗਾਂ ਸੰਤ ਕਰਮਜੀਤ ਸਿੰਘ ਜੀ ਹੁਣੇ ਦੱਸ ਕੇ ਗਏ, ਸੰਤਾਂ ਦੀਆਂ ਮੀਟਿੰਗਾਂ ਸਾਰੀਆਂ ਸੰਪਰਦਾਵਾਂ ਸਾਰੀਆਂ ਨੂੰ ਆਪਣੇ ਕਲਾਵੇ ਵਿੱਚ ਲਾਓ, ਬਹਿ ਕੇ ਨਿੱਗਰ ਠੋਸ ਫੈਸਲਾ ਦਿਓ ਕਿ ਜਿਸ ਵਿਅਕਤੀ ਨੇ ਗੁਰੂ ਗ੍ਰੰਥ ਸਾਹਿਬ ਦੀ ਕਦੇ ਵੀ ਬੇਅਦਬੀ ਕਰਨ ਦਾ ਯਤਨ ਕੀਤਾ ਅਸੀਂ ਸਰਕਾਰ ਤੋਂ ਨਹੀਂ, ਉਹਦਾ ਇਨਸਾਫ ਕੌਮ ਕਰੇਗੀ, ਸ੍ਰੀ ਅਕਾਲ ਤਖਤ ਸਾਹਿਬ ਕਰੇਗਾ। ਇੱਕ ਬੇਨਤੀ ਮੈਂ ਹੋਰ ਕਰਨੀ ਹੈ, ਮੇਰੇ ਸਤਿਕਾਰਯੋਗ ਭੈਣ ਜੀ ਨੇ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਿੰਨਾ ਕੁ ਹੋਣਾ ਚਾਹੀਦਾ, ਸਾਰੇ ਮਹਾਂਪੁਰਖ ਬੈਠੇ ਆ, ਵਿਦਵਾਨ ਬੈਠੇ ਆ, ਜਦੋਂ ਕੋਈ ਸਾਧਨ ਨਹੀਂ ਸੀ ਤੇ ਗੁਰੂ ਗ੍ਰੰਥ ਸਾਹਿਬ ਵੀ ਅਜੇ ਨਹੀਂ ਸੀ ਸਰੂਪ ਤਿਆਰ ਹੋਇਆ, ਗੁਰਤਕ ਅਤੀ 1708 ਵਿੱਚ ਦੇਣੀ ਹੈ ਜਾ ਕੇ, ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਦਾ ਸਤਿਕਾਰ ਇਤਿਹਾਸ ਤੁਹਾਡੀ ਕੌਮ ਦੇ ਸਾਹਮਣੇ ਸ੍ਰੀ ਗੋਇੰਦਵਾਲ ਸਾਹਿਬ ਤੋਂ ਧੰਨ ਗੁਰੂ ਅਰਜਨ ਸਾਹਿਬ ਲੈ ਕੇ ਆਏ, ਮਾਮਾ ਮੋਹਨ ਜੀ ਤੋਂ ਪੋਥੀਆਂ ਲਿਆਂਦੀਆਂ, ਕਿਵੇਂ ਲਿਆਂਦੀਆਂ ਇਤਿਹਾਸ ਪੜ੍ਹੋ, ਉਹ ਪਾਲਕੀ ਅੱਜ ਵੀ ਉੱਥੇ ਹੈ, ਪਾਲਕੀ 'ਚ ਪੋਥੀਆਂ 'ਚ ਗੁਰਤਾ ਗੱਦੀ ਨਹੀਂ ਮਿਲੀ, ਨਾ ਸਰੂਪ ਤਿਆਰ ਹੋਇਆ, ਅਤੇ ਗੁਰੂ ਅਰਜਨ ਸਾਹਿਬ ਗੁਰਤਾ ਦੇ ਮਾਲਕ ਨੇ, ਗੁਰਤਾ ਗੱਦੀ ਦੇ ਮਾਲਕ ਨੇ, ਗੁਰਤਾ ਗੱਦੀ ਦਸਵੇਂ ਸਰੂਪ 'ਚ ਦੇਣੀ ਹੈ, ਪੋਥੀਆਂ ਲਿਆਉਣੀਆਂ ਗੋਇੰਦਵਾਲ ਸਾਹਿਬ ਤੋਂ, ਕੇਵਲ ਪੋਥੀਆਂ, ਨੰਗੇ ਚਰਨੀ ਪਾਲਕੀ ਨੂੰ ਸਿੱਖਾਂ ਨੇ ਚੁੱਕਿਆ, ਦਾਤੇ ਨੂੰ ਆਖਿਆ ਮਹਾਰਾਜ ਪਾਲਕੀ ਹੋਰ ਲੈ ਆਈਏ, ਸਤਿਗੁਰੂ ਕਹਿੰਦੇ ਬਿਲਕੁਲ ਨਹੀਂ, ਘੋੜਾ ਲੈ ਆਈਏ, ਨਹੀਂ ਜੋੜਾ ਲਾ ਦਿੱਤਾ ਹੈ, ਸਾਰੇ ਰਸਤੇ ਤੁਹਾਡਾ ਇਤਿਹਾਸ ਹੈ, ਮੈਂ ਨਹੀਂ ਬਣਾਇਆ, ਤੁਸੀਂ ਨਹੀਂ ਬਣਾਇਆ, ਇਹ ਕੌਮ ਦਾ ਵਿਰਸਾ ਇਤਿਹਾਸ ਹੈ। ਅੱਜ ਕੱਲ੍ਹ ਵਰਗੀਆਂ ਸੜਕਾਂ ਵੀ ਨਹੀਂ ਸੀ ਗੋਇੰਦਵਾਲ ਸਾਹਿਬ ਨੂੰ ਜਾਂਦੀਆਂ, ਬਿਖੜਾ ਪੈਂਡਾ ਕੰਡਿਆਂ ਵਾਲਾ ਝਾੜੀਆਂ ਬੇਲਿਆਂ ਵਾਲਾ ਰਸਤਾ ਹੈ, ਸਾਰੇ ਰਸਤੇ ਚੌਰ ਕਰਦੇ ਤੇ ਵਾਹਿਗੁਰੂ ਦਾ ਜਾਪ ਕਰਦੇ, ਇਤਿਹਾਸ ਇਹ ਗੱਲ ਕਹਿੰਦਾ, ਖੱਬਿਆ ਧੋ ਕੇ ਧੰਨ ਗੁਰੂ ਅਰਜਨ ਸਾਹਿਬ ਪੋਥੀਆਂ ਚੌਰ ਕਰਦੇ ਲੈ ਕੇ, ਚੌਰ ਹੈ, ਜਦੋਂ ਕੋਈ ਸਾਧਨ ਨਹੀਂ ਸੀ ਪੰਥ ਕੋਲ, ਅਰਸਾ ਘਰ ਵੀ ਖੜਾ ਇਸੇ ਕਰਕੇ ਬਣਿਆ, ਲਿਆ ਕੇ ਰੱਖੀਆਂ, ਲਿਆਓ ਭਾਈ ਗੁਰਦਾਸ ਬਾਬਾ ਬੁੱਢਾ ਜੀ, ਲਿਆਓ ਸਰੰਦਾ ਕੀਰਤਨ ਕਰੀਏ, ਪੋਥੀਆਂ ਇਹ ਨਹੀਂ ਵੀ ਥੱਕੇ ਟੁੱਟੇ ਆਏ, ਹੁਣ ਮਹਿਲਾਂ ਜਾ ਕੇ ਨਹਾਉਣੇ ਨਹਾਉਣੇ ਜਾ ਕੇ ਰਾਤ ਸੌਣੇ ਸਵੇਰੇ ਵੇਖਾਂਗੇ, ਦਾਦੇ ਨੇ ਨਹੀਂ ਆਖਿਆ, ਆਖਿਆ ਲਿਆਓ ਸਾਡਾ ਸਰੰਦਾ ਕੀਰਤਨ ਕਰੀਏ, ਸਾਰੀ ਰਾਤ ਭਾਈ ਗੁਰਦਾਸ ਬਾਬਾ ਬੁੱਢਾ ਜੀ ਗੁਰੂ ਕੇ ਸਿੱਖ ਕੀਰਤਨ ਕਰਦੇ ਰਹਿਣ, ਸਵਾਈ ਪੋਥੀਆਂ ਦੇ ਕੋਲ ਹੈ, ਵਾਰੀ ਵਾਰੀ ਇਸ਼ਨਾਨ ਕੀਤਾ, ਫਿਰ ਪਾਲਕੀ ਉਠਾਈ ਤੇ ਰਾਮਸਰ ਵਾਲੇ ਥਾਂ ਤੇ ਪਹੁੰਚ ਕੇ ਸਤਿਗੁਰੂ ਨੇ ਗੁਰਬਾਣੀ ਲਿਖਾਈ ਤੇ ਫਿਰ ਕੀਰਤਨ ਕਰਦੇ ਨੰਗੇ ਚਰਨੀ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਭਾਦਰੋਂ ਸੁਦੀ ਏਕਮ 1661 ਨੂੰ ਕਰਵਾਇਆ, ਇਹ ਗੁਰਬਾਣੀ ਦਾ ਉਹਨਾਂ ਸਿਵਿਆਂ 'ਚ ਗੁਰੂ ਅਰਜਨ ਸਾਹਿਬ ਨੇ ਸਾਡੇ ਲਈ ਪੂਰਨੇ ਪਾਏ, ਅੱਜ ਸਾਡੇ ਕੋਲ ਗੱਡੀਆਂ ਦੇ ਸਾਧਨ, ਇੰਨੇ ਸਾਧਨ, ਮੈਂ ਬੇਨਤੀ ਕਰਦਾ ਜਿਹਨੇ ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਲਿਜਾਣੀਆਂ ਨੇ ਉਹ ਕਿਉਂ ਨਹੀਂ ਆ ਕੇ ਸਤਿਕਾਰ ਨਾਲ ਲੈ ਕੇ ਜਾ ਸਕਦਾ, ਉਹ ਕਿਉਂ ਪੋਥੀਆਂ ਰੋਲਣ, ਆਪਾਂ ਵੀ ਨਹੀਂ ਡਾਕਟਰਾਂ 'ਚ ਜੁੱਤੀਆਂ ਲੈ ਕੇ ਚੜ੍ਹੇ ਫਿਰਦੇ ਨੇ, ਥੱਲੇ ਸੁੱਟੀ ਜਾਂਦੇ, ਉੱਤੇ ਸੁੱਟੀ ਜਾਂਦੇ ਨੇ, ਕੀ ਗੁਰਬਾਣੀ ਦਾ ਇਹ ਸਤਿਕਾਰ ਨਹੀਂ ਤੁਸੀਂ ਮੇਰੇ ਭੈਣ ਜੀ ਹੋ, ਇਹ ਗੱਲ ਵੱਖਰੀ ਹੈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹੈ, ਸਾਡੇ ਪੰਥ ਵਿੱਚ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੇ ਬੜੇ ਹਾਲਾਤ ਨੇ, ਮੈਂ ਸਿੱਖਾਂ ਦੂਜੇ ਨੂੰ ਸਿੱਖ ਨਹੀਂ ਸਮਝਦੇ, ਦੂਜੇ ਨੂੰ ਸੰਪਰਦਾਇ ਨਹੀਂ ਸਮਝਿਆ ਜਾਂਦਾ, ਅਸੀਂ ਸਾਰੇ ਸਿੱਖ ਹੈ, ਆ ਬਾਬਾ ਜੀ ਖੁੱਡੇ ਵਾਲੇ ਬੈਠੇ ਨੇ, ਆ ਮਹੰਤ ਬੈਠੇ ਨੇ, ਕਰਮਜੀਤ ਸੋਹਰੀ ਸਾਰੇ ਬੈਠੇ ਨੇ,
ये गुरु नानक की फलवाड़ी है, वक्रे वक्रे तरह के फुल ने, है सारे गुरु नानक की फलवाड़ी के फुल ने। एवं किसी धक्के मार के मैं वड्डा सिख, पर यह मैं वड्डा सिख किसी को धक्का ना देिए, इन्हों सारियां नूं कलावे विच लईए साडे परिवार ने। और गुरबाणी के सत्कार वास्ते जे किसी नूं नहीं ज्ञान, सानू उन्हां नूं ज्ञान की सिक्ख्या देनी चाहीदी है, उन्हां नूं सत्कार की गल करनी चाहीदी है। तो रल मिल के सिक्खी प्रचार के प्रसार वास्ते सानू हंबला मारना चाहीदा है। एक गल कह के मैं समाप्ति करनी है, शताब्दियां आईयां मनाईयां, हुण जी फलानी शताब्दी आ, ओह मीटिंग करिए। मीटिंग हो गई, इत्थे इत्थे लंगर ला देंगे, इधर इधर बाथरूम बना देंगे, इधर टेंट ला देंगे, इधर लैटरिन बना देंगे, इधर की संगत आओ, इधर दी जाओ। कट्ठे हो गए, बल्ले बल्ले बड़ी मनाई शताब्दी, बंदे दस नहीं अमृत छका सके, दसा नूं असीं छका सके। साढ़े पांच सौ साल मनाया, करोड़ा रुपये लग गए यारो, करोड़ा रुपये, ते दस बंदियां नूं असीं तैयार नहीं कीता कि आओ भाई गुरु सिखो अमृत छको। मैं बीबी जी नूं श्री अकाल तख्त साहिब नूं बेनती करदा, ये सारे तुहाडे नाल ने, तुहाडे तों कोई बागी नहीं। बड़ियां कुरबानियां करके श्रोमणी कमेटी होंद च लियांदी है, किन्नू नहीं प्यारी। असीं तुहाडे नाल अद्धी रात साल नूं आवाज़ मारो, तुहाडे नाल खलोते हैं। श्री अकाल तख्त साहिब दे वास्ते साडे वड्डिआं वड्डिआं ने कुरबानियां दित्तियां, अज भी मरन नूं तैयार हैं। पर श्री अकाल तख्त साहब नूं ऐसी भूमिका तुसीं जथेदार हो निभाओ, ऐसा सिखी दे प्रचार प्रसार वास्ते। आ जिहड़ियां पंथ च कमजोरियां आई जांदियां ने, ਉਹ ਅਸੀਂ ਉਹਨੂੰ ਕੋਈ ਠੱਲ ਪਾ ਸਕੀਏ। ਵੱਡੇ ਵੱਡੇ ਗੁਰਮਤ ਸਮਾਗਮ ਤੁਸੀਂ ਮਹੀਨੇ ਦੋ ਮਹੀਨੇ ਮਗਰ ਜ਼ਿਲ੍ਹਿਆਂ ਦੀ ਡਿਊਟੀ ਲਾਓ ਵੀ ਇਸ ਜ਼ਿਲ੍ਹੇ 'ਚ ਇੰਨੇ ਤਰੀਕ ਨੂੰ ਮੈਂ ਆਊਂਗਾ, ਬੀਬੀ ਜੀ ਆਉਣਗੇ, ਵੇਖਾਂਗੇ ਇੱਥੇ ਕਿੰਨਾ ਪ੍ਰਚਾਰ ਹੋਇਆ ਹੈ, ਕਿੰਨੀਆਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਗਿਆ ਹੈ। ਇਹ ਪ੍ਰਚਾਰ ਅਤੇ ਪ੍ਰਸਾਰ ਵਾਸਤੇ ਸ੍ਰੀ ਅਕਾਲ ਤਖ਼ਤ ਸਾਹਿਬ ਤੁਹਈਆ ਕਰੇ, ਸਾਡੀਆਂ ਡਿਊਟੀਆਂ ਲਾਓ, ਫਿਰ ਆਪਾਂ ਵੱਡੇ ਪੱਧਰ 'ਤੇ ਸਿੱਖੀ ਦਾ ਬੋਲ ਬਾਲੇ ਦੀ ਗੱਲ ਕਰ ਸਕੀਏ, ਲੋਕਾਂ ਦੇ ਦਾੜੇ ਕੇਸ ਰਖਵਾਈਏ, ਨਸ਼ਿਆਂ ਤੋਂ ਮੁਕਤ ਕਰ ਸਕੀਏ। ਔਰ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ, ਜੇ ਸਤਿਗੁਰੂ ਦਾ ਸਤਿਕਾਰ ਹੈ ਤਾਂ ਕੌਮ ਚੜ੍ਹਦੀ ਕਲਾ, ਜੇ ਸਾਡੇ ਸਤਿਗੁਰੂ ਦਾ ਸਤਿਕਾਰ ਨਾ ਰਿਹਾ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇ ਤਾਂ ਕਿਛ ਖਾਏ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਸਰ ਵਾਲੇ ਮਹਾਂਪੁਰਸ਼ ਸਰਕਾਰ ਜੀ, ਬਾਬਾ ਕਾਲਾ ਸਿੰਘ ਜੀ, ਉਹਨਾਂ ਵੀ ਇੱਥੇ ਪਹੁੰਚਣਾ ਸੀ, ਹੋਰ ਥੋੜ੍ਹੇ ਜਿਹੇ ਗੋਡਿਆਂ ਦੀ ਤਕਲੀਫ ਕਰਕੇ ਅੱਜ ਪਹੁੰਚ ਨਹੀਂ ਸਕੇ, ਕਹਿੰਦੇ ਸਿਮਰੀ ਹਾਜ਼ਰੀ ਲਵਾ ਦਿਓ। ਉਹਨਾਂ ਮਹਾਂਪੁਰਖਾਂ ਵੱਲੋਂ ਵੀ ਸਾਰਿਆਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਗਿਆਰੀ ਰਾਮ ਸਿੰਘ ਜੀ ਦਮਦਮੀ ਟਕਸਾਲ ਸੰਗਰਾਵਾਂ ਵਾਲਿਆਂ ਦਾ, ਜਿਨ੍ਹਾਂ ਨੇ ਅਜੋਕੇ ਹਾਲਾਤਾਂ ਅਤੇ ਆਪਦੀ ਦੇ ਨਾਲ ਵਿਚਾਰ ਕੀਤੀ ਹੈ।